ਤੇ ਲੱਲਾ ਦਾਣੇ ਦੇ ਉਹਦੇ ਕੋਲ ਸੀਡਸ ਆ, ਹੁਣ ਉਹਨੂੰ ਸੀਡਸ ਦੇਣੇ ਆ ਨਾ। ਉਹ ਵੇਖ ਪਤਾ ਕਿ ਦੋ ਸੀਡਸ ਬੁੱਟ ਹੋਣ ਦੇ ਕੋਲ ਆ ਗਏ ਨੇ। ਇਟਸ ਓਕੇ, ਫਸਟ ਟਾਈਮ ਆਏ ਨਾ, ਸਾਨੂੰ ਪਤਾ ਨਹੀਂ ਆ। ਉਹ ਲੱਲਾ ਉਹ ਕੁੜੀ ਕੋ ਕਿੰਨੇ ਆ ਉਹ ਲੱਲਾ ਕਰਕੇ ਵਿਖਾਓ। ਵੱਡੇ ਆ, ਡਰ ਲੱਗਦਾ ਆ। ਰਾਤ ਕਰਕੇ ਮੈਂ ਨਹੀਂ ਉੱਧਰ ਮੂੰਹ ਕਰ। ਬੱਚੇ ਵੀ ਹੈਗੇ ਨੇ। ਦੱਸ ਇੱਧਰ ਇੱਧਰ। Thank you. We came here for the first time, so we had no idea what it was all about. No worries at all. ਪਾ ਦੇ What seeds are these? This is just oatmeal, crushed oats, yeah. Okay. But I know they like sunflower seeds and corn. It's gonna eat all the ones on the ground. Yeah. Get along. चलो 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 आगे चलिए। चलो कितना सोना। Okay, Anam, let's go. Thank you so much. Of course, yeah, do a little bit more. Have fun. Thank you. Same here. Same to you. चलो ਜਾਂ ਮੈਨੂੰ ਫੜਾ ਥੋੜੇ ਜਿਹੇ ਥੋੜੇ ਜਿਹੇ ਪਾ ਦੇ ਹਾਂ ਫਿਰ ਲੈ ਲਈ ਮੇਰੇ ਤੋਂ अनम अनम इस तरह करके ना हाथ इधर रख दे, फिर वो हाथ तो खाऊगा। हाथ अगे कर, जिवें ओ कुड़ी छोटी कर दी ना, हाथ दे उत्ते रख दी। लिया मैनू भी दे थोड़ा जा। अगे जा रहे हैं, आजा। हाथ ਅਨਮ ਪਰੇ ਅਨਮ ਪਰੇ ਮੈਨੂੰ ਡਰ ਲੱਗਦਾ ਇੰਨਾ ਤੂੰ ਮੈਨੂੰ ਇੰਨਾ ਨੂੰ ਡਰ ਲੱਗਦਾ, ਪਤਾ ਨਹੀਂ ਕਿਉਂ। ਪਤਾ ਮੰਮਾ ਨੂੰ ਦੇਤੇ ਉਹਨੇ ਮੂੰਹ ਥੱਲੇ ਲਵਾੜੇ।
ਕੀ ਸੀਗਾ ਕਿੰਨੇ ਸੋਹਣੇ ਕੋਇਲ ਸੀਗੇ ਵਾਓ ਕਿਉਂ ਕਿਉਂਕਿ ਜੇ ਤੁਹਾਨੂੰ ਇੱਥੋਂ ਖਿਲਾ ਕੇ ਮੈਨੂੰ ਨਹੀਂ ਚੁੱਕ ਸਕਦੇ ਹਾਂ ਕੈਨੇਡਾ ਜਾਨਵਰਾਂ ਨੂੰ ਵੀ ਓਟਸ ਮਿਲੀ ਜਾਂਦੇ ਆ ਤੇ ਇੰਡੀਆ 'ਚ ਬੰਦਿਆਂ ਨੂੰ ਨਹੀਂ ਮਿਲਦੇ ਧੌਣ ਫੜ ਕੇ ਦੌੜਦੇ ਉਹਦੀ ਜਾ ਨਹੀਂ ਉਹਦੀ ਤੋਂ ਵੀਡੀਓ ਬਣਾਇਆ ਮੈਂ ਨਾ ਦੱਸਦਾ ਇਹਨਾਂ ਨੂੰ ਗਾਈਸ ਕਿੱਥੇ ਜਾਣਾ ਚਾਹੁੰਦੀ ਆ ਬੀਚ ਤੇ ਨਾ ਛੋੜਨੀ ਆ ਹੋ ਕੇ ਕਿਸੇ ਨੇ ਨਹੀਂ ਖੜਨਾ ਹੁਣ ਟਾਈਮ ਨਹੀਂ ਹੈਗਾ ਪਲੀਜ਼ ਉਹ ਕਬੂਤਰ ਆਇਆ ਇੰਡੀਆ ਤੋਂ ਉਧਰ ਵੇਖ ਨਾ ਕਬੂਤਰ ਉਹ ਵਾਲਾ ਉਹਦੇ ਨੇ ਕਬੂਤਰ ਇਹ ਪਤਾ ਨਹੀਂ ਕਿਹੜੇ ਏਜੰਟ ਕੋ ਫਾਈਲ ਲਵਾ ਕੇ ਆਇਆ ਪੰਛੀ ਦੇ ਕੋਲ ਪਤਾ ਨਹੀਂ ਇਹਨੂੰ ਤੇ ਰਿਪੋਰਟ ਨਹੀਂ ਕੀਤਾ ਇਹ ਜਲੰਧਰੋਂ ਨਹੀਂ ਲਵਾਈ ਹੁਣ ਇਹ ਵੜਦੇ ਨਹੀਂਗੇ ਇਹ ਢੁੱਡ ਜੀ ਮਾਰਦੇ ਆ ਨਾ ਹਾਂ ਉਹਨੇ ਮੇਰੇ ਹੱਥ ਦੇ ਵਿੱਚੋਂ ਖਾਦਾ ਨਾ ਤੇ ਮੈਨੂੰ ਕੁਝ ਫੀਲ ਨਹੀਂ ਹੋਇਆ ਉਹਦੀ ਜਿੱਦਾਂ ਰਬੜ ਜੀ ਨਹੀਂ ਹੁੰਦੀ ਨਹੀਂ ਇੱਕ ਦੂਜੇ ਨੂੰ ਮਾਰਦੇ ਨਾ ਜਿਵੇਂ ਉਹ ਚੁੰਝ ਜਾ ਕੇ ਜਿਵੇਂ ਉਹਨੇ ਜਦੋਂ ਮੇਰੇ ਹੱਥ ਦੇ ਉੱਤੋਂ ਦਾਣਾ ਖਾਦਾ ਨਾ ਤੇ ਉਹ ਇਸ ਤਰ੍ਹਾਂ ਹੀ ਜਿੱਦਾਂ ਰਬੜ ਜੀ ਦੀ ਹੁੰਦੀ ਆ ਹਾਰਡ ਨਹੀਂ ਸੀ ਉਹਦੀ ਬੀਕ ਅਰਮਨ ਟੱਚ ਕਰ ਹਾਂ ਫੇਰ ਕਰੀ ਯਾਰ ਵੇਖ ਰਹਾ ਉਹ ਧੌਣ ਦੀ ਫਲੇਨ ਕੱਟ ਹੁੰਦੇ ਨਾ ਡਰ ਗਈ ਨਾ ਤੂੰ ਡਰ ਗਈ ਆ ਨਹੀਂ ਖਾਂਦੇ ਕੀ ਆਪਣੀ ਲੱਤ ਇੱਕਦਮ ਜ਼ਿਆਦਾ ਪ੍ਰੈਸ਼ਰ ਦੇ ਪਏ ਤਾਂ ਵੀ ਖੱਲੀ ਪੈ ਜਾਂਦੀ ਕਈ ਵਾਰ ਮੈਂ ਕੱਲ ਹੋ ਸਕਦਾ ਇੱਕ ਡਰਾਈਵੇ ਤੋਂ ਹਾਂ ਬੜਾ ਜ਼ੋਰ ਲੱਗ ਗਿਆ ਸੀ ਆ ਪੈਰ ਦਾ ਬਸ ਐਸੇ ਚ ਹੀ ਖੱਲੀ ਉਹਦੇ ਕਰਕੇ ਹੈ ਉਹਦੇ ਕਰਕੇ ਹੋਇਆ ਇੱਕੋ ਚੀਜ਼ ਇੱਕੋ ਜੀ ਆ ਅਨੰਦ ਇੱਥੇ ਰਹਿ ਪਾ ਹਾਂ ਕਿੱਥੇ ਕਿੱਥੇ ਮੈਨੂੰ ਦੱਸੋ ਓ ਛੋਟੀ ਜੀ Duya. Bye. Guys, I'm the boss. Listen to me. Guys, listen to me.
3 people in here, 4 people. 1 gone. 3 came. But they- 4. Nobody is interested. Let's Oh, go. 1 go. Hi, I'm boss and today and I'm one. ਉਹ ਦੇਖੋ ਆਹ ਵਾਲੀ ਗੱਡੀ ਦਾ ਤੇ ਆ ਆਪਣੀ ਗੱਡੀ ਦਾ ਸੇਮ ਕਲਰ ਨਹੀਂ, ਥੋੜਾ ਜਿਹਾ ਡਿਫਰੈਂਟ ਆ। ਨਹੀਂ ਥੋੜਾ ਜਿਹਾ ਡਿਫਰੈਂਟ ਆ। ਆਹ ਵਾਲੀ ਗੱਡੀ ਥੋੜੀ ਜੀ ਪਰਪਲ ਸ਼ੇਡ ਚ ਆ, ਆਪਣੀ ਬਲੂ ਆ। ਨੋ ਦਿਸ ਡਾਰਕ ਬਲੂ ਚਲੋ ਬੈਠੋ। ਮਮਾ ਯਾਰ ਤੁਹਾਨੂੰ ਕਿਉਂ ਲੱਗ ਰਿਹਾ ਕਿ ਆ ਸ਼ੈਡੋ ਪੈ ਰਹੀ ਆ ਯਾਰ